ਗੱਜੇ ਦੇ ਬੋਰੇ ਹੁੰਦੇ ਉਹ ਹਿੱਥੇ ਹੀ ਇੱਕ ਮਹੀਨੇ ਗਾਲੇ ਲੱਗਦੇ ਸੀਗੇ। ਮੈਂ ਕਿਹਾ ਹੁਣ ਬਸ ਬੋਰਾ ਨਹੀਂ ਕੱਢਣਾ, ਮੈਂ ਕਿਹਾ ਸਿੱਧੀ ਮਿੱਟੀ ਆਉਣ ਦਿਓ, ਪਹਿਲਾਂ ਇਹਨੂੰ ਜੋੜ ਕੇ ਪਾਣੀ ਇੰਡੀਆ ਪਾੜ ਪੁਰ ਗਿਆ ਨਾ ਸਾਡੇ ਮੁੰਡਿਆਂ ਨੇ ਕਰਾਹੇ ਨਾਲ ਇਹਨੂੰ ਬਰਾਬਰੀ ਕਰ ਦਿੱਤੀ ਜੀ। ਆਹ ਜ਼ਰੂਰੀ ਆ ਮਤਲਬ ਕਹਿੰਦਾ ਇਹ ਪਿੰਡ ਦੀ ਮਾਰ ਆ, ਸਾਰੇ ਪਿੰਡ ਨੂੰ ਇੱਥੇ ਪੈਣ ਡਈ ਆ ਬਰਾਬਰੀ ਕਰ ਦਿੱਤੀ ਜੀ। ਆਹ ਜ਼ਰੂਰੀ ਆ ਮਤਲਬ ਕਹਿੰਦਾ ਇਹ ਪਿੰਡ ਦੀ ਮਾਰ ਆ, ਸਾਰੇ ਪਿੰਡ ਨੂੰ ਇੱਥੇ ਪੈਣ ਡਈ ਆ।